फाइनली वेलकम बैक टू चैलेंज नंबर पंजाबिलिटी विद मैं थोड़ा दोस्त अमित सिंह। आज की जी एक्साइटमेंट का लैवल है वो बहुत ही ज़्यादा डिफरेंट है, बिकॉज तुम्हें पता है सारे नूं कि 2018 के वीडियोज़ बनाईया सी मौला जट ते। मौला जट ते घट्टो घट्ट 5 वीडियोज़ बनाईया, देख रहे हो तुसीं स्क्रीन ते, ठीक है। ये वाली 5 वीडियोज़ दे विच इक सीगा इहदा ऑफिशियल टीज़र, उस तो बाद फिर हो गया केस, तो बाद फिल्म होगी बैन, तो बाद फिल्म होगी कैंसल, ठीक है। एंड फिर वीडियो बनाई कि फिल्म कदे भी रिलीज़ नहीं होएगी पाकिस्तान, ठीक है। उस तो बाद पता लगा कि जड़ा चक्कर सीगा सारा कि जेडे मेकरस पुराने मौला जट पहला वाली जिदे विच अपने जिन्हें भी सके अपने मुस्तफा कुरैशी, सुल्तान राही, रंगीला, शकील, ये जिन्हें भी आर्टिस्ट सके सारे है ना, उन्होंने बा कमाल काम किया पहली मौला जट दे विच। जिन्हों नहीं पता जाके आ सारिया अपनी वीडियोज़ देखो, प्लेलिस्ट का लिंक दे रहा मैं डिस्क्रिप्शन दे विच, ठीक है। तो उहदे विच एक योगराज सिंह जो साडे इधरले पंजाबी आर्टिस्ट है, उन्होंने भी इधर इन्हां दी फिल्म आई सी एक कि याद नहीं आ रहा ना, हुण नहीं याद आ रहा भरावा, 5 साल पहले की गल है, ठीक है। तो वह नूरी नत्त हुंदे सी मौला जट पहली च, जिहड़ा करैक्टर बड़ा वधिया सीगा, ते उन्हां दे कुछ जिहड़े सीन सीगे, कुछ डायलॉग सी, वह इधरली पंजाबी फिल्म योगराज दी सी, उन्होंने कॉपी किए सी। सो मौला जट पाकिस्तान की बहुत ही ज़्यादा मशहूर फिल्म सी। उस तों बाद जिहड़े उहदे मेकर सीगे उन्होंने शायद केस किया सीगा जिहड़े हुण वाले आ, ठीक है। बिलाल लिशारी की जिहड़ी फिल्म है भी यह आ रही है, बहुत वधिया डायरैक्टर ने, बहुत सुपर्ब काम करते हैं। तो ट्रेलर बहुत ज़्यादा एक्साइटिंग होने वाला, क्योंकि सारे जने मैं कहना कल तो जो ट्रेलर रिलीज़ होया सारे जने मेरे मगर पे इंस्टा पर कि भाजी ट्रेलर रिलीज़ हो गया, सारे ने रिएक्शन बनाते आ जाओ। तो मैं क्या भी चक देंगे फटे, अच्छे सवेर जो भी मैं उठिया सीधा रिकॉर्डिंग जी शुरू करती है। तो ट्रेलर आप देखते हैं, बस एक दो गल मैं तुहानू होर शेयर करदा उस तो पहला कि पाकिस्तान की सब तो ज़्यादा एक्सपेंसिव जी मूवी है वह है मौला जट। मैं हमेशा रौला पाना रहना कि पाकिस्तानी फिल्म इंडस्ट्री बहुत ज़्यादा पिछे है, पर जदों 2018 के दसंबर की गल है, दसंबर 2018 के टीज़र से रिएक्शन किया, उस तो बाद मैं एक इन्नी होप जगी सी ना कि यार मतलब पंजाबी सॉरी पाकिस्तानी जी फिल्म इंडस्ट्री का लैवल चैक करो तुसी उस टीज़र के जो 4 साल पहला आया से, तो उन्हें इन्ना कमाल का काम वे VFX वो जो स्टोरी एक दिख रही थी, जो प्रजेंट करने का तरीका से हमजा अली अब्बासी ते अपने फवाद खान, मतलब इन्होंने जो सिरा लाया पिया सी ना उस ट्रेलर दे विच, ते मैं कहना भाई कमाल सी। माहिरा खान भी है फिल्म च। सो ट्रेलर फाइनली रिलीज़ हो गया, तो अज आप फाइनली वो ट्रेलर देखने लगे हैं, बिकॉज 5 वीडियोज़ असी इस पर बनाई हैं, क्योंकि मैं एक होंगे ना कनैक्शन होंगे, पता नहीं किदा मैं जुड़ गया सी यार इस फिल्म नाल, क्योंकि मैं देखा तो मैं बहुत जबरदस्त लग्या सी। सो चलो होर टाइम वेस्ट नहीं करते, लेट्स गैट स्टार्टड। जियो फिल्म्स लशारी आए है, पहला सीन ही VFX दा। इन्हें से पता कि इस कहानी का अंजाम ये होगा, इन्हें से पता कि मैं पुत्र नहीं पूरे पिंड की मौत लेके आई हूं। उधर नहीं पूरे पिंड की मौत लेके आई, मैंने ये नहीं पता सीगा। पिंड इन्होंने दिखाया कि जिदा पुराना कच्चा हुंदा वो लिपदे हुंदे ना कदे नाल अपना गारे नाल घर बने होंगे पहला, वो जो सीमेंट वगैरह नहीं होंगे सी है ना, उदा की फिल्म है। VFX बहुत जबरदस्त है, अमेजिंग फील आ रही है स्टार्टिंग दे देखने तो पहला, इंट्रोज आई हैं लोगोस के नाल। उस तो बाद भाई मैं वीडियो रोक के देखने लगा है, क्योंकि मैं ना दी ना तुहानू दसदे रहना जो जो गल्लां हैगियां, सो प्लीज़ मेरे नाल थोड़ा जिहा एडजस्ट कर लियो। ट्रेलर तुसीं पूरा इंजॉय करोगे, मेरिया गल्लां भी इंजॉय करोगे, इन्नी मेरी गरंटी, पूरी देख के जाए वीडियो। कोई आम बंदा नहीं, सरदार जट दा पुत्र मतलब जी एक्टिंग इन्हों की लग रही है ना,
ਹਮਜ਼ਾ ਅਲੀ ਅਬਾਸੀ ਦੀ, ਉਹ ਜਿੱਦਾਂ ਉਹਨਾਂ ਦੀ ਸੀ ਪਹਿਲਾਂ ਸੁਲਤਾਨ ਰਾਹੀ ਦੀ, ਕਿਆ ਬਾਤ ਹੈ, ਸੁਪਰਬ। ਜਿਹੜੀ ਇਹਦੇ ਵਿੱਚ ਮਹਿਰਾ ਖਾਨ ਦੀ ਆਪਣੀ ਲੁੱਕ ਦੇਖ ਰਹੀ ਹੈ, ਦੇਖੋ ਕਿੰਨੀ ਜ਼ਬਰਦਸਤ। ਮੈਨੂੰ ਲੱਗਦਾ ਨਹੀਂ ਹੁਣ ਤੱਕ ਕਿਸੇ ਫਿਲਮ ਦੇ ਵਿੱਚ ਉਹਦੀ ਇੱਦਾਂ ਦੀ ਲੁੱਕ ਦੇਖੀ ਹੋਣੀ ਆ ਆਪਾਂ। ਅਤੇ ਜਿਹੜਾ ਵੀ ਜਿੰਨਾ ਵੀ ਮੈਂ ਇੱਕ ਪੂਰਾ ਐਟਮੋਸਫੀਅਰ ਦੇਖ ਰਿਹਾ ਜੋ ਇਹਨਾਂ ਨੇ ਇੱਕ ਐਂਬੀਅੰਸ ਕ੍ਰੀਏਟ ਕੀਤੀ ਆ, ਇਟਸ ਹੋਲੀਵੁੱਡ ਲੈਵਲ ਫਿਲਮ। ਐਂਡ ਬੋਲੀਵੁੱਡ ਦੀ ਤਾਂ ਗੱਲ ਹੈ ਨਹੀਂ ਬਈ, ਮੈਂ ਸਿੱਧਾ ਕਹਿ ਰਿਹਾ ਬੋਲੀਵੁੱਡ ਦੇ ਆਸੇ ਪਾਸੇ ਵੀ ਨਹੀਂ ਗਿਆ ਇਸ ਟਾਈਮ, ਕਿਉਂਕਿ ਬੋਲੀਵੁੱਡ VFX ਚਾਹੇ ਉਹ ਲਿਆਉਂਦਾ ਵਧੀਆ, ਪਰ ਉਹਨਾਂ ਤੋਂ ਸਟੋਰੀ ਨਹੀਂ ਬਣਦੀ, ਸਟੋਰੀ ਨਹੀਂ ਉਹਨਾਂ ਤੋਂ ਕ੍ਰੀਏਟ ਹੁੰਦੀ। ਪਰ ਇਹਦੇ ਵਿੱਚ ਆਪਾਂ ਨੂੰ ਹੋ ਸਕਦਾ ਪੁਰਾਣੀ ਜਿਹੜੀ ਪਹਿਲੀ ਮੌਲਾ ਜੱਟ ਸੀਗੀ ਉਹਦੇ ਉਸੇ ਸਟੋਰੀ ਨੂੰ ਕੰਟੀਨਿਊ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਲਿੰਕ ਅਪ ਕੀਤਾ ਹੋਵੇ, ਇਹ ਦੇਖਣਾ ਇੰਟਰਸਟਿੰਗ ਹੋਏਗਾ। ਓਕੇ, ਸੋ ਦਿਸ ਇਜ਼ ਅਵਰ ਫਸਟ ਰਿਐਕਸ਼ਨ। ਇਫ ਯੂ ਵਾਂਟ ਕਿ ਆਪਾਂ ਇਹਦਾ ਡੀਪਲੀ ਐਨਾਲਾਈਜ਼ ਕਰੀਏ ਤਾਂ ਉਹ ਵੀ ਆਪਾਂ ਰਿਵਿਊ ਕਰ ਸਕਦੇ ਹਾਂ ਆਪਣੇ ਦੂਜੇ ਚੈਨਲ 'ਤੇ, ਠੀਕ ਹੈ। ਤੂੰ ਚੰਗੀ ਤਰ੍ਹਾਂ ਜਾਣਦਾ ਤੂੰ ਕਿਹਦੇ ਨਾਲ ਪੰਗਾ ਲਿੱਤਾ ਹੈ, ਇਹ ਤੇਰੇ ਮੌਤ ਦੇ ਕੁਏ ਵਾਲੇ ਪਹਿਲਵਾਨ ਨਹੀਂ। ਸਰਦਾਰੀ ਦੀ ਪੱਗ ਸਿਰਫ ਉਹਦੇ ਸਿਰ ਦੇ ਆ ਸਕਦੀ ਹੈ ਜਿਹਦੇ ਨਾਂ ਦੀ ਦਹਿਸ਼ਤ ਤੋਂ ਹਰ ਦੁਸ਼ਮਣ ਦੀ ਔਰਤ ਬਾਂਝ ਹੋ ਜਾਵੇ, ਤੇ ਉਹ ਇਸ ਪੰਜਾਬ ਵਿੱਚ ਕੀ ਕਬਰ ਤੱਕ ਪਹੁੰਚਿਆ ਤੈਨੂੰ ਆਪਣੀ ਮਾਂ ਦੀ ਇੱਕੋ ਆਵਾਜ਼ ਆਏਗੀ, ਮੈਦਾਨ ਜਿੱਤ ਸਿਰ ਚੁਕਾ ਕੇ ਮਾਫੀ ਮੰਗਣ ਵਾਲੇ ਦੀ ਨਹੀਂ ਉਠਾ ਕੇ ਗੱਜਣ ਵਾਲੇ ਦੀ ਹੁੰਦੀ ਹੈ। ਅੱਜ ਤੇਰੀ ਜਿੱਤ, ਮੈਂ ਆਪਣੀ ਇੱਜ਼ਤ ਤੇ ਆਪਣੀ ਜ਼ਿੰਦਗੀ ਲਾ ਰਹੇ ਨੇ ਮੌਲੇ। ਡੋਲ ਬਾਈ ਦੇ ਤੁਹਾਡੇ ਸਪੀਕਰ ਆਉਂਦੇ ਫੋਨਾਂ 'ਚ। ਸ਼ਿਟ ਮੈਨ, ਆਈ ਡੋਂਟ ਨੋ ਵਟ ਟੂ ਸੇ। ਕੋਈ ਨਹੀਂ ਕਹਿ ਸਕਦਾ ਵੀ ਇਹ ਪਾਕਿਸਤਾਨੀ ਫਿਲਮ ਹੈ, ਕੋਈ ਨਹੀਂ ਕਹਿ ਸਕਦਾ। ਤੁਸੀਂ ਕਿਸੇ ਨੂੰ ਬਿਨਾਂ ਦੱਸੇ ਫਿਲਮ ਦੱਸੋ ਕਿ ਵੀ ਫਿਲਮ ਆ ਰਹੀ ਹੈ, ਕੋਈ ਨਹੀਂ ਦੱਸੇਗਾ ਤੁਹਾਨੂੰ, ਕੋਈ ਨਹੀਂ ਕਹਿ ਸਕਦਾ ਕਿ ਪਾਕਿਸਤਾਨ ਦੀ ਫਿਲਮ ਹੈ। ਸਾਰੇ ਕਮੈਂਟ ਕਰਾਂਗੇ, ਮੇਰੀ ਪੂਰੀ ਗੱਲਬਾਤ ਸੁਣ ਕੇ ਜਾਇਓ, ਠੀਕ ਹੈ। ਓਕੇ, ਆਈ ਐਮ ਰੀਅਲੀ ਐਕਸਾਈਟਿਡ, ਆਈ ਡੋਂਟ ਨੋ। ਮੈਂ ਟ੍ਰੇਲਰ ਲੁੱਕ ਸੋ ਇੰਪ੍ਰੈਸਿਵ, ਠੀਕ ਹੈ। ਪਾਕਿਸਤਾਨੀ ਫਿਲਮ ਇੰਡਸਟਰੀ ਪ੍ਰੋਗਰੈਸਿੰਗ ਸਟੇਜ ਦੇ ਵਿੱਚ ਹੈ, ਬਟ ਇੱਕ ਚੀਜ਼ ਇੱਥੇ ਹੋਰ ਹੈ ਕਿ 2018 ਦੇ ਵਿੱਚ ਇਹਦਾ ਟੀਜ਼ਰ ਆਇਆ ਸੀ, ਐਂਡ ਅੱਜ ਹੁਣ 2022 ਦੇ ਵਿੱਚ ਜਾ ਕੇ 13 ਅਕਤੂਬਰ ਨੂੰ ਜਿਹੜੀ ਫਿਲਮ ਰਿਲੀਜ਼ ਹੋ ਰਹੀ ਹੈ। ਐਂਡ ਕਿਤੇ ਨਾ ਕਿਤੇ ਮੈਨੂੰ ਦੁੱਖ ਹੋ ਰਿਹਾ ਹੈ। ਹੁਣ ਤੁਸੀਂ ਪੁੱਛੋਗੇ ਦੁੱਖਾਂ ਦਾ, ਦੁੱਖ ਇਸ ਚੀਜ਼ ਦਾ ਕਿ ਪਤਾ ਨਹੀਂ ਇੰਡੀਆ 'ਚ ਰਿਲੀਜ਼ ਹੋਣੀ ਹੈ ਜਾਂ ਨਹੀਂ ਹੋਣੀ। ਆਈ ਡੋਂਟ ਨੋ ਕਿ ਕਦੋਂ ਇਹ ਫਿਲਮ ਹੈ ਜਿਹੜੀ ਅਸੀਂ ਵਾਚ ਕਰ ਪਾਵਾਂਗੇ। ਜੇਕਰ ਇਹ ਫਿਲਮ ਰਿਲੀਜ਼ ਤੋਂ ਬਾਅਦ ਕੋਈ 2 ਮਹੀਨੇ ਬਾਅਦ, 1.5 ਮਹੀਨੇ ਬਾਅਦ ਜੇਕਰ ਕਿਸੇ OTT ਪਲੇਟਫਾਰਮ ਨੂੰ ਇਹ ਫਿਲਮ ਦਿੰਦੇ ਆ, ਦੈਨ ਆਪਾਂ ਮੇ ਬੀ ਉਹ ਫਿਲਮ ਹੈ ਜਿਹੜੀ ਇਹ ਦੇਖ ਸਕਦੇ ਹਾਂ। ਬਟ ਸ਼ਿਟ ਮੈਨ, ਅੱਛਾ ਜਿਹੜਾ ਟ੍ਰੇਲਰ ਆ ਦੇਖੋ, ਇਹਦੇ ਵਿੱਚ ਐਂਬੀਅੰਸ ਦੇਖੋ ਇਹਨਾਂ ਨੇ ਕਿੰਨਾ ਜ਼ਬਰਦਸਤ ਕ੍ਰੀਏਟ ਕੀਤਾ, ਜਿਹਦੇ ਵਿੱਚ ਫੁੱਲ ਔਨ VFX ਹੈ। VFX ਬਹੁਤ ਬਲੱਡ ਸਪਲੈਟਰਸ ਦਿਖਾਏ ਆ ਜਿਹੜੇ, ਉਹ ਬੜੇ ਸੁਪਰਬ ਲੱਗ ਰਹੇ ਆ। ਐਂਡ ਸਭ ਤੋਂ ਮੇਨ ਗੱਲ, ਦਾ ਲੈਂਗੁਏਜ ਪੰਜਾਬੀ, ਉਹ ਪੰਜਾਬੀ ਉਹ ਚੱਕ 'ਤੇ ਫੱਟੇ ਯਾਰ, ਕਿਆ ਬਾਤ ਹੈ। ਅੱਛਾ ਇਹ ਦੇਖੋ, ਇੱਕ ਮੈਂ ਕਿਸੇ ਦਾ ਟ੍ਰੇਲਰ ਰਿਐਕਸ਼ਨ ਦੇਖ ਰਿਹਾ ਸੀਗਾ ਅੱਜ, ਮੈਨੂੰ ਆਏ ਸੀ ਮੈਂ ਪਹਿਲਾਂ ਦੇਖ ਲਾਂ ਕਿ ਲੋਕਾਂ ਨੇ ਕਮੈਂਟ ਕੀ ਕੀਤੇ ਆ ਕਿਸੇ, ਮੈਂ ਰਿਵਿਊ ਦੇਖ ਰਿਹਾ ਸੀਗਾ ਉਹਨਾਂ ਦੇ ਜਿਹੜੇ ਮਤਲਬ ਕਮੈਂਟਸ ਦੇ ਵਿੱਚ ਹੁੰਦੇ ਆ। ਕਿਸੇ ਬੰਦੇ ਨੇ ਕਮੈਂਟ ਕੀਤਾ ਕਿ ਯਾਰ ਫਿਲਮ ਪੰਜਾਬੀ 'ਚ ਹੈ, ਅਤੇ ਕਹਿੰਦਾ ਇਹ ਪਾਕਿਸਤਾਨੀ ਫਿਲਮ ਹੈ ਕਿ ਪੰਜਾਬੀ ਫਿਲਮ। ਮੈਂ ਕਿਹਾ ਇਹ ਕੀ ਕਹਿਤਾ ਬੰਦੇ ਨੇ ਯਾਰ, ਮਤਲਬ ਪਾਕਿਸਤਾਨ ਦੀ 70% ਲੋਕ ਪੰਜਾਬੀ ਬੋਲਦੇ ਆ, ਐਂਡ ਪੰਜਾਬੀ ਫਿਲਮ ਉਹ ਈਜ਼ੀਲੀ ਅੰਡਰਸਟੈਂਡ ਕਰਨਗੇ। ਐਂਡ ਇਹਦੇ 'ਚ ਚਲੋ ਕੱਲੀ ਇਹ ਹੀ ਨਹੀਂ, ਹੁਣ ਮੈਨੂੰ ਲੱਗਦਾ ਕਿ ਜਿਹੜੀ ਪੰਜਾਬੀ ਇੰਡਸਟਰੀ ਹੈ ਨਾ ਫਿਲਮ, ਚਲੋ ਉਸ ਗੱਲ ਨੂੰ ਛੱਡੋ, ਪਰ ਪੰਜਾਬੀ ਵਿੱਚ ਫਿਲਮ ਹੈ, ਮੈਨੂੰ ਲੱਗਦਾ ਨਹੀਂ ਕਿ ਪੰਜਾਬੀ ਦੇ ਵਿੱਚ ਕੋਈ ਇੱਦਾਂ ਦੀ ਫਿਲਮ ਅੱਜ ਤੱਕ ਬਣੀ ਹੋਣੀ ਹੈ। ਕਿਉਂਕਿ ਸਾਡੇ ਇੱਧਰ ਇੰਡੀਆ ਪੰਜਾਬ ਦੇ ਵਿੱਚ ਬਹੁਤ ਵਧੀਆ ਫਿਲਮਾਂ ਬਣਦੀਆਂ, ਪਰ ਉਹ ਮੋਸਟਲੀ ਕੋਮੇਡੀ ਹੁੰਦੀਆਂ, ਡਰਮੈਟਿਕ ਹੁੰਦੀਆਂ ਜਾਂ ਸੋਸ਼ਲ ਹੁੰਦੀਆਂ, ਕੁਛ ਵੀ ਇੱਦਾਂ ਦੀਆਂ ਹੁੰਦੀਆਂ। ਪਰ ਇਸ ਲੈਵਲ ਦੀ ਫਿਲਮ ਇੱਧਰਲੇ ਪੰਜਾਬ 'ਚ ਅਜੇ ਤੱਕ ਨਹੀਂ ਬਣੀ। ਐਂਡ ਜਿਹੜੀ ਐਕਟਿੰਗ ਬਾਈ ਹਮਜ਼ਾ ਅਲੀ ਅਬਾਸੀ ਨੇ ਕੀਤੀ ਹੈ ਨਾ ਬਾਈ, ਸੁਲਤਾਨ ਰਾਹੀ ਸਾਹਿਬ ਦੀ ਯਾਦ ਆ ਗਈ, ਯੋਗਰਾਜ ਸਿੰਘ ਦੀ ਯਾਦ ਆ ਗਈ ਯਾਰ। ਮਤਲਬ ਇਹ ਪੁਰਾਣਾ ਜੋ ਇੱਕ ਜਿੰਨੇ ਵੀ ਆਪਣੇ ਪੁਰਾਣੇ ਆਪਣੇ ਮਤਲਬ ਆਪਣੇ ਫਾਦਰ ਸਾਹਿਬ, ਆਪਣੇ ਦਾਦੇ, ਜਿਨ੍ਹਾਂ ਨੂੰ ਪਹਿਲਾਂ ਵਾਲੇ ਐਕਟਰ ਪਸੰਦ ਹੁੰਦੇ ਸੀ ਨਾ,
ਉਹ ਇਹ ਫਿਲਮ ਆਰਾਮ ਨਾਲ ਇੰਜੋਏ ਕਰ ਸਕਦੇ ਕਿਉਂਕਿ ਇਹਦੇ ਵਿੱਚ ਉਹਨਾਂ ਨੂੰ ਉਹ ਐਕਟਿੰਗ, ਉਹ ਫੀਲ, ਉਹ ਇਮੋਸ਼ਨਸ, ਉਹ ਜਜ਼ਬਾਤ ਸਾਰਾ ਕੁਝ ਦੇਖਣ ਨੂੰ ਮਿਲਣਾ। ਤੋ ਤੁਹਾਨੂੰ ਪਤਾ ਨਹੀਂ ਕੀ ਤੁਹਾਨੂੰ ਲੱਗ ਰਿਹਾ ਨਾ ਮੈਂ ਓਵਰ ਐਕਟਿੰਗ ਕਰ ਰਿਹਾ, ਬਟ ਸੀਰੀਅਸਲੀ ਆਈ ਐਮ ਸੋ ਐਕਸਾਈਟਡ ਫੋਰ ਦਿਸ ਮੂਵੀ। ਬਟ ਇੱਕ ਪ੍ਰੋਬਲਮ ਇਹੀ ਹੈ ਕਿ ਪਤਾ ਨਹੀਂ ਅਸੀਂ ਦੇਖਣੀ ਕਿੱਦਾਂ, ਮੈਨੂੰ ਨਹੀਂ ਪਤਾ ਸਾਡੇ ਤੱਕ ਫਿਲਮ ਇਹ ਪਹੁੰਚੇਗੀ ਜਾਂ ਨਹੀਂ ਪਹੁੰਚੇਗੀ, ਕਦੋਂ ਪਹੁੰਚੇਗੀ। ਹੋ ਸਕਦਾ ਪਹੁੰਚੇ ਪਰ ਬਹੁਤ ਟਾਈਮ ਬਾਅਦ, ਕਿ ਵੈਸੇ ਵੀ ਪਾਇਰੇਸੀ ਤਾਂ ਚਲੋ ਬਹੁਤ ਚੱਲਦੀ ਹੈ, ਪਰ ਆਈ ਡੋਂਟ ਨੋ, ਮੈਂ ਸਪੋਰਟ ਨਹੀਂ ਕਰਦਾ ਪਾਇਰੇਸੀ ਨੂੰ, ਬਟ ਹੈ। ਸੋ ਫਿਲਮ ਬਹੁਤ ਘੈਂਟ ਆ, ਇਹਦੇ ਵਿੱਚ ਡਾਇਲੋਗਸ ਸਭ ਤੋਂ ਮੇਨ ਚੀਜ਼ ਹੈ, ਡਾਇਲੋਗਸ ਬਹੁਤ ਜ਼ਬਰਦਸਤ ਆ, ਸਟੋਰੀ। ਅੱਛਾ, ਜਿਹੜੀ ਸਟਾਰਟਿੰਗ ਫੇਜ਼ ਹੀ ਹੈ ਜਿਹਦੇ ਵਿੱਚ ਇੱਕ ਆਪਾਂ ਨੂੰ ਫੀਮੇਲ ਵੋਕਲਸ ਦੇਖ ਰਹੇ ਆ ਕਿ ਮੈਂ ਤਾਂ ਸਾਰੇ ਪਿੰਡ ਦੀ ਮੌਤ ਲੈ ਕੇ ਆ ਗਈ ਹਾਂ, ਮਤਲਬ ਉਹ ਦੇਖੋ ਕਿੰਨਾ ਜ਼ਬਰਦਸਤ ਇੱਕ ਸੀਨ ਲੱਗ ਰਿਹਾ ਯਾਰ, ਇਟਸ ਵੈਰੀ ਇੰਪ੍ਰੈਸਿਵ ਯਾਰ। ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕਿੱਥੋਂ ਸ਼ੁਰੂ ਕਰਾਂ, ਕੀ ਬੋਲਾਂ। ਦੋਨਾਂ ਦੀ ਐਕਟਿੰਗ ਬਹੁਤ ਜ਼ਬਰਦਸਤ ਹੈ, ਇਹਨਾਂ ਨੇ ਜਿਹੜੇ ਗੈਟਅਪ ਲਏ ਆ ਉਹ ਬਹੁਤ ਜ਼ਬਰਦਸਤ ਹੈ। ਲਾਈਕ ਤੁਸੀਂ ਹਾਲੀਵੁੱਡ ਦੀਆਂ ਮੂਵੀਜ਼ ਦੇਖਦੇ ਹੋ ਜਾਂ ਵੈਬ ਸੀਰੀਜ਼ ਦੇਖਦੇ ਹੋ, ਗੇਮ ਆਫ ਥਰੋਨਸ ਹੋ ਗਈ ਜਾਂ ਹੋਰ ਵੀ ਬਹੁਤ ਸਾਰੀਆਂ ਦੀਆਂ ਹੁੰਦੀਆਂ ਇੱਦਾਂ ਦੀਆਂ, ਉਹਦੇ ਵਿੱਚ ਤੁਸੀਂ ਉਹ ਫੀਲ ਦੇਖੀ ਹੋਣੀ ਹੈ। ਇੱਕ ਕਲਰ ਕਰੈਕਸ਼ਨ ਜਿਸ ਤਰ੍ਹਾਂ ਦੀ ਇਹਨਾਂ ਨੇ ਰੱਖੀ ਹੈ, ਥੀਮ ਜਿਸ ਤਰ੍ਹਾਂ ਦਾ ਰੱਖਿਆ, ਮਤਲਬ ਤੁਸੀਂ ਕਹਿ ਨਹੀਂ ਸਕਦੇ ਯਾਰ ਪਾਕਿਸਤਾਨੀ ਫਿਲਮ ਹੈ। ਲਾਈਕ ਜਿੱਦਾਂ ਸਪਾਰਟਕਸ ਇੱਕ ਸੀਰੀਜ਼ ਆਈ ਸੀ ਜਿਹਦੇ ਵਿੱਚ ਇੱਦਾਂ ਹੀ ਅਖਾੜਾ ਲੱਗਦਾ ਹੁੰਦਾ, ਅਖਾੜੇ ਵਿੱਚ ਉਹ ਲੜਦੇ ਆ, ਠੀਕ ਹੈ, ਜਿਹੜਾ ਜਿਹੜਾ ਮਤਲਬ ਉਹ ਇੱਕ ਤਰ੍ਹਾਂ ਦੀ ਜੇਲ੍ਹ 'ਚ ਹੁੰਦੇ ਆ ਅਤੇ ਉਹ ਜਿਹੜੇ ਕੈਦੀ ਹੁੰਦੇ ਆ ਆਪਸ 'ਚ ਲੜਦੇ ਆ, ਜਿਹੜਾ ਜਿਹੜਾ ਅੱਗੇ ਲੜੀ ਜਾਂਦਾ ਉਹ ਜਿੱਤੀ ਜਾਂਦਾ, ਲੜੀ ਜਾਂਦਾ ਜਿੱਤੀ ਜਾਂਦਾ, ਐਂਡ 'ਤੇ ਆ ਕੇ ਜਿਹੜਾ ਜਿੱਤੂਗਾ ਉਹ ਜੇਲ੍ਹ 'ਚੋਂ ਰਿਹਾ ਹੋ ਜਾਂਦਾ। ਇੱਦਾਂ ਦਾ ਕੁਝ ਕਨਸੈਪਟ ਹੁੰਦਾ, ਪਰ ਇਹ ਮੈਨੂੰ ਨਹੀਂ ਪਤਾ ਇਸ ਫਿਲਮ ਦੇ ਵਿੱਚ ਕੀ ਕਨਸੈਪਟ ਹੋਣ ਵਾਲਾ, ਪਰ ਜਿਹੜੀ ਇਹਨਾਂ ਨੇ ਉਹ ਇੱਕ ਅਖਾੜਾ ਇੱਕ ਐਰੀਨਾ ਤਿਆਰ ਕੀਤਾ ਨਾ ਇਹਨਾਂ ਨੇ, ਉਹਦੇ ਵਿੱਚ VFX ਯੂਜ਼ ਕੀਤੇ ਆ, ਜਿਹੜੀ ਫਾਈਟਿੰਗ ਹੈ, ਫਾਈਟਿੰਗ ਮੈਨੂੰ ਲੱਗਦਾ ਨਹੀਂ ਪਾਕਿਸਤਾਨ ਦੀ ਫਿਲਮ ਇੰਡਸਟਰੀ ਦੇ ਵਿੱਚ ਕਿਤੇ ਵੀ ਇੱਦਾਂ ਦਾ ਤੁਹਾਨੂੰ ਐਕਸ਼ਨ ਦੇਖਣ ਨੂੰ ਮਿਲਿਆ ਹੋਊਗਾ, ਕਿਉਂਕਿ ਜਿੰਨੀਆਂ ਵੀ ਫਿਲਮਾਂ ਆਈਆਂ ਪੰਜਾਬ ਨਹੀਂ ਜਾਊਂਗੀ ਜਾਂ ਇੱਦਾਂ ਦੀਆਂ, ਹੈ ਨਾ, ਉਹਦੇ ਵਿੱਚ ਚਲੋ ਥੋੜ੍ਹਾ ਬਹੁਤ ਐਕਸ਼ਨ ਹੁੰਦਾ ਪਰ ਇਸ ਲੈਵਲ ਦਾ ਨਹੀਂ ਆਪਾਂ ਨੂੰ ਦੇਖਣ ਨੂੰ ਮਿਲਿਆ। ਐਂਡ ਦੂਜੀ ਗੱਲ ਇਹ ਕਿ ਹੁਣ ਟ੍ਰੇਲਰ ਤਾਂ ਬਹੁਤ ਘੈਂਟ ਹੈ, ਐਡੀਟਿੰਗ ਟ੍ਰੇਲਰ ਦੀ ਬਹੁਤ ਹੀ ਜ਼ਬਰਦਸਤ ਆ, ਜਿੰਨੇ ਵੀ ਮੇਕਰਸ ਆ ਜਾਂ ਜਿਨ੍ਹਾਂ ਨੇ ਵੀ ਟ੍ਰੇਲਰ ਐਡਿਟ ਕੀਤਾ, ਜਿਹੜੇ ਬੰਦੇ ਨੇ, ਸੁਪਰਬ, ਵੈਲ ਡਨ, ਵੈਰੀ ਗ੍ਰੇਟ ਜੋਬ ਡਨ। ਉਹਦੇ 'ਚ ਕੀ ਹੈ ਕਿ ਮੇਨ ਚੀਜ਼ ਇਹੀ ਹੁੰਦੀ ਹੈ, ਟ੍ਰੇਲਰ ਇੱਕ ਇਨਵੀਟੇਸ਼ਨ ਹੁੰਦਾ ਕਿ ਤੁਸੀਂ ਫਿਲਮ ਦੇਖਣੀ ਹੈ ਕਿ ਨਹੀਂ ਦੇਖਣੀ। ਉਸ ਤੋਂ ਬਾਅਦ ਹੁਣ ਮੇਨ ਚੀਜ਼ ਇਹੀ ਹੈ ਕਿ ਫਿਲਮ ਹੈ ਇੱਦਾਂ ਹੀ, ਮਤਲਬ ਜਿੱਦਾਂ ਹੁਣ ਮੈਂ ਟ੍ਰੇਲਰ ਦੇਖ ਕੇ ਇੱਕੋਦਮ ਇੰਨਾ ਐਕਸਾਈਟਡ ਹੋ ਗਿਆ, ਫਿਲਮ ਵੀ ਉਸ ਚੀਜ਼ ਨੂੰ ਮਤਲਬ ਪੂਰਾ ਕਰੇਗੀ ਜਾਂ ਨਹੀਂ ਕਰੇਗੀ ਇਹ ਦੇਖਣ ਤੋਂ ਬਾਅਦ ਪਤਾ ਲੱਗੇਗਾ। ਬਿਕੋਜ਼ ਕਈ ਵਾਰੀ ਕੀ ਹੁੰਦਾ ਕਿ ਟ੍ਰੇਲਰਸ ਬਹੁਤ ਜ਼ਿਆਦਾ ਘੈਂਟ ਲੱਗਦੇ ਆ, ਮਤਲਬ ਹੁਣ ਐਂ ਲੱਗਦਾ ਕਿ ਜ਼ਬਰਦਸਤ ਹੈ, ਪਰ ਜਦੋਂ ਫਿਲਮ ਆਉਂਦੀ ਹੈ ਤਾਂ ਕੁਛ ਹੋਰ ਹੀ ਬਣ ਜਾਂਦਾ। ਪਰ ਇੱਕ ਗੱਲ ਹੈ ਕਿ ਸਟੋਰੀ ਬਿਲਕੁਲ ਵੀ ਇਹਨਾਂ ਨੇ ਰਿਵੀਲ ਨਹੀਂ ਹੁੰਦੀ ਕਿ ਸਟੋਰੀ ਕੀ ਕ੍ਰੀਏਟ ਹੋ ਰਹੀ ਹੈ, ਕੁਛ ਵੀ ਹੋ ਸਕਦਾ। ਪੂਰੀ ਇੱਕ ਟ੍ਰੈਜਡੀ ਵਾਲੀ ਫਿਲਮ ਹੈ, ਮਤਲਬ ਫੁੱਲ ਔਨ ਐਕਸ਼ਨ ਹੋਣ ਵਾਲਾ, ਮਾਰਕੁੱਟ ਹੋਣ ਵਾਲੀ ਹੈ, ਡਾਇਲੋਗਸ ਪੰਜਾਬੀ ਜ਼ਬਰਦਸਤ, ਮਤਲਬ ਪੰਜਾਬੀ ਭਰਾ ਆਪਣੇ ਸਾਰੇ ਮੈਂ ਕਹਿੰਦਾ ਖੁਸ਼ ਹੋਣੇ ਹਨਗੇ। ਇੱਕ ਮੇਨ ਗੱਲ ਇਹ ਨਹੀਂ ਹੁੰਦੀ ਕਿ ਫਿਲਮ ਕਿਹੜੀ ਲੈਂਗੁਏਜ ਵਿੱਚ ਹੈ, ਹੋ ਸਕਦਾ ਇਹ ਫਿਲਮ ਡਬ ਕੀਤੀ ਜਾਵੇ, ਕਿਉਂਕਿ ਜੇਕਰ ਫਿਲਮ ਇਹ ਸਭ ਤੋਂ ਹਾਈਐਸਟ ਬਜਟ ਵਾਲੀ ਫਿਲਮ ਹੈ ਪਾਕਿਸਤਾਨ ਦੀ, ਓਕੇ, ਸੋ ਪਾਕਿਸਤਾਨੀ ਜੇਕਰ ਇੰਨੀ ਫਿਲਮ ਬਜਟ ਵਾਲੀ ਹਾਈ ਬਣਾ ਰਹੇ ਆ ਤਾਂ ਉਹਦੇ ਵਿੱਚ ਹੋ ਸਕਦਾ ਇਹਨੂੰ ਡੱਬ ਵੀ ਕਰਵਾਉਣ ਬਾਕੀ ਲੈਂਗੁਏਜ ਵਿੱਚ, ਬਿਕੋਜ਼ ਲੋਕੀ ਫਿਲਮ ਹੈ ਉਹ, ਬਹੁਤ ਲੋਕ ਹੈ ਦੁਨੀਆ ਜਿਹੜੇ ਸਬ ਟਾਈਟਲਸ 'ਤੇ ਫਿਲਮ ਦੇਖਦੇ ਆ। ਸੋ ਇਹ ਇੱਥੇ ਲੈਂਗੁਏਜ ਬੈਰੀਅਰ ਨਹੀਂ ਗਾ ਕਿ ਪੰਜਾਬੀ ਵਿੱਚ ਫਿਲਮ ਹੈ ਤਾਂ ਇਹਦੀ ਜਿਹੜੀ ਆਡੀਅੰਸ ਘੱਟ ਜੂਗੀ, ਪਰ ਮੈਨੂੰ ਲੱਗਦਾ ਕਿ ਇਹਨਾਂ ਨੂੰ ਨਾ ਪਹਿਲਾਂ ਪਾਕਿਸਤਾਨ 'ਚ ਫਿਲਮ ਚਲੋ ਰਿਲੀਜ਼ ਕੀਤੀ, ਐਂਡ ਉਸ ਤੋਂ ਬਾਅਦ ਮਤਲਬ ਨਾਲ ਦੀ ਨਾਲ ਇਹਨਾਂ ਨੂੰ ਕਿਸੇ OTT ਪਲੇਟਫਾਰਮ 'ਤੇ ਰਿਲੀਜ਼ ਕਰਨੀ ਚਾਹੀਦੀ ਹੈ ਜਾਂ ਕਿਸੇ ਕੰਟਰੀਜ਼ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਕੰਟਰੀਜ਼ ਦੇ ਵਿੱਚ ਇਹ ਫਿਲਮ ਨੂੰ ਰਿਲੀਜ਼ ਕਰਨ। ਦੇਖੋ ਪੰਜਾਬੀ ਫਿਲਮ ਇੰਡਸਟਰੀ ਹੈ ਜਿਹੜੀ ਉਹ ਹੁਣ ਲਾਈਕ ਜਿਵੇਂ ਹੁਣ ਪਿੱਛੇ ਆਪਣੀ ਫਿਲਮ ਆਉਣੀ ਹੈ ਗਿੱਪੀ ਗਰੇਵਾਲ ਦੀ, ਕਿਹੜੀ ਸੀਗੀ ਅੱਜ ਆਪਾਂ ਟ੍ਰੇਲਰ ਰਿਵਿਊ ਵੀ ਕੀਤਾ, ਇੱਕ ਤਾਂ ਯਾਦ ਜਦੋਂ ਐਕਸਾਈਟਮੈਂਟ 'ਚ ਹੋਣਾ ਨਾ ਬੰਦਾ ਯਾਦਾਸ਼ਤ ਕਮਜ਼ੋਰ ਹੋਣ ਲੱਗ ਜਾਂਦੀ ਹੈ, ਯਾਰ ਮੇਰਾ ਤਿਤਲੀਆਂ ਵਰਗਾ, ਠੀਕ ਹੈ। ਉਹ ਫਿਲਮ ਬੰਦੇ ਦੇਖੋ ਜਰਮਨੀ ਵਿੱਚ ਵੀ ਰਿਲੀਜ਼ ਕਰ ਰਹੇ ਆ, ਅਤੇ ਜਰਮਨੀ ਵਿੱਚ ਵੀ ਜੇਕਰ ਫਿਲਮਾਂ ਪੰਜਾਬੀ ਰਿਲੀਜ਼ ਹੋ ਸਕਦੀਆਂ ਤਾਂ ਪਾਕਿਸਤਾਨੀ ਫਿਲਮ ਵੀ ਬਹੁਤ ਸਾਰੀਆਂ ਕੰਟਰੀਜ਼ ਵਿੱਚ ਰਿਲੀਜ਼ ਹੋ ਸਕਦੀ ਹੈ ਵਿਦ ਸਬ ਟਾਈਟਲਸ, ਐਂਡ ਲੋਕ ਦੇਖਣਗੇ ਇੱਦਾਂ ਦੀ ਫਿਲਮ। ਐਂਡ ਇੱਕ ਗੱਲ ਸ਼ੋਰ ਆ, ਜੇ ਫਿਲਮ ਘੈਂਟ ਹੋਈ ਹੈ ਤਾਂ ਕਲਾਈਮੈਕਸ ਸੀਨ ਘੈਂਟ ਹੋਇਆ ਜਾਂ ਇਹਦੇ 'ਚ ਕੋਈ ਉਸ ਤਰ੍ਹਾਂ ਦਾ ਇੱਕ ਐਂਟਰਟੇਨਮੈਂਟ ਮਿਲ ਗਿਆ, ਦੈਨ ਪਾਕਿਸਤਾਨੀ ਫਿਲਮ ਇੰਡਸਟਰੀ ਦਾ ਲੈਵਲ ਐਬਸਲਿਊਟਲੀ ਔਨ ਹਾਈ ਪੀਕ, ਠੀਕ ਹੈ। ਸੋ ਇੰਜੋਏ ਕਰਿਓ, ਦੇਖਿਓ ਅਤੇ ਮੈਨੂੰ ਦੱਸਿਓ ਫਿਲਮ ਕਿੱਦਾਂ ਦੀ ਹੈ, ਜੇ ਅਸੀਂ ਨਾ ਵੇਖ ਪਾਏ ਆਈ ਡੋਂਟ ਨੋ, ਚਲੋ ਐਨੀਵੇਜ਼। ਬਟ ਟ੍ਰੇਲਰ ਅਮੇਜ਼ਿੰਗ ਸੀ, ਘੈਂਟ ਸੀ, ਮਜ਼ੇਦਾਰ ਸੀ। ਪਿਛਲੇ 4 ਸਾਲ ਹੋ ਗਏ ਆਪਾਂ ਨੂੰ ਇਹਦੀ ਗੱਲ ਕਰਦਿਆਂ ਨੂੰ, ਉਸ ਤੋਂ ਬਾਅਦ ਆਪਾਂ ਇਹਦੀਆਂ ਗੱਲਾਂ ਕਰਨੀਆਂ ਬੰਦ ਕਰਤੀਆਂ ਸੀ, ਬਿਕੋਜ਼ ਬਿਲਕੁਲ ਹੋਪ ਚੜ੍ਹਦੀ ਸੀ ਮੈਂ ਕਿ ਫਿਲਮ ਆਊਗੀ ਕਿ ਨਹੀਂ ਆਊਗੀ, ਬਟ ਨਾਓ ਆਪਣੇ ਸਾਹਮਣੇ ਆ। ਸੋ ਤੁਹਾਨੂੰ ਕਿੱਦਾਂ ਲੱਗਾ ਟ੍ਰੇਲਰ ਨੀਚੇ ਕਮੈਂਟ ਕਰਕੇ ਮੈਨੂੰ ਦੱਸਿਓ, ਜ਼ਰੂਰ, ਅਤੇ ਟ੍ਰੇਲਰ ਰਿਐਕਸ਼ਨ ਕਿੱਦਾਂ ਲੱਗਾ ਉਹ ਵੀ ਦੱਸਿਓ। ਐਂਡ ਇੱਕ ਗੱਲ ਹੋਰ, ਜੇ ਚਾਹੁੰਦੇ ਹਾਂ ਕਿ ਮੈਂ ਇਹਦਾ ਟ੍ਰੇਲਰ ਬ੍ਰੇਕਡਾਊਨ ਕਰਾਂ ਜਾਂ ਇਹਦਾ ਪ੍ਰੋਪਰ ਡੀਪ ਐਨਾਲਾਈਜ਼ ਕਰਕੇ ਇਹਦਾ ਰਿਵਿਊ ਕਰਾਂ ਤਾਂ ਆਪਣੇ PR TV ਇੰਡੀਆ ਚੈਨਲ 'ਤੇ ਆਏਗਾ, ਦੱਸ ਦਿਓ ਕਰਾਂ ਕਿ ਨਾ, ਠੀਕ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।